जी मौसम दे विच जे आपां देख रहे हैं तो गर्मी जिहड़ी उह पूरे सिखरां ते है, पूरा जोर जिहड़ा गर्मी ने फड़िया होया है। क्योंकि जे आपां पिछले हफ्ते की गल करिए ऑलमोस्ट एक हफ्ते तो ही जिहड़ा टैंपरेचर है वह 43-44 के दरम्यान जिहड़ा चल रहा है। सो इस करके जे आपां नॉर्मल की गल करते हैं तो उहदे नालों मतलब साधारण नालों 4 डिग्री जिहड़ा टैंपरेचर दिन का भी ते रात का भी चल रहा है। सो इस करके गर्म रातां भी गर्म ने ते दिन भी गर्म है, जिस करके सानूं बहुत ज़्यादा मतलब गर्मी महसूस हो रही है। दूसरे पासे जिहड़ा ह्यूमिडिटी लैवल है वह भावें नॉर्मल तो घट है पर फिर भी पिछले हफ्ते के कंपैरेटिवली जिहड़ी ह्यूमिडिटी है वह भी वधी हुई है। सो ह्यूमिडिटी वधन के नाल भी सानूं ज़्यादा बहुत अनकंफर्टेबल लगता है क्योंकि बहुत मतलब जिवें लग रहा है कि इन्नी गर्मी है जिहड़ी बर्दाश्त नहीं हो रही। सो हाले जिहड़ी गर्मी तो ज़्यादा राहत मिलन के भी चांसिस नहीं है क्योंकि कुछ इन्नी ज़्यादा चेंज नज़र नहीं आ रही। पर जिहड़ा आपां सैकेंड फोर्टनाइट ऑफ जून की गल करिए 16 तो बाद थोड़ी मौसम दे विच तब्दीली देखण नूं नज़र आएगी जिहदे मद्देनज़र मतलब आपां कह सकदे हां कि 17-18-19 तक जिहड़ी है बारिश दे चांसिस ने कि पंजाब दे कई जिल्लियां दे विच जिहड़ी थोड़ी बहुती हल्की बारिश जरूर होएगी और 15-16 तो थोड़ा टैंपरेचर भी चेंज आनी शुरू होएगी क्योंकि टुटवी बदलवाई बनने की संभावना हैगी है। सो हले आपां कह सकते हैं कि 2-3 दिन सानू बर्दाश्त करनी पएगी गर्मी पर उस तो बाद जिहड़ी चेंज आएगी उहदे नाल लोकां नूं काफ़ी राहत मिलेगी। इस समय जो है हवा काफी तेज चल रही है तो उस नाल लग रहा है कुछ हाँ जी ताही जिहड़ी हवा चल रही है उहदे करके आपां नूं लग रहा है कि थोड़ी जी चेंज इहदे विच नज़र आएगी क्योंकि जदों हवा चलती है तो टैंपरेचर दे विच तब्दीली आती है क्योंकि जदों बिल्कुल टिकटिकी हुंदी है हवा नहीं चलती उदों इन्नी इंटेंस हीट जिहड़ी आती है तो क्योंकि उहदे नाल कुछ मिक्सअप भी नहीं हुंदा तो वह जिहड़ी इंटेंस हीट आती है उहदे करके टैंपरेचर एकदम राइज करता है। और दूजी गल है कि जिहड़ा लगातार इन्ने दिनों तो सेम पैटर्न चल रहा है कि टैंपरेचर 44 ते ही खड़े है उहदे करके भी आपां नूं लग रहा है कि गर्मी बहुत ज़्यादा है क्योंकि थोड़ा बहुत चेंज आ जाए कुछ पत्तलवाई आ जाए या उहदे नाल टैंपरेचर फॉल हो जाए या हवा ही चल पए टैंपरेचर डाउन हो जाता है पर जदों इह जिहियां चेंजेस नहीं आंदियां एकदम इंटेंस हीट जिहड़ी है वह ग्राउंड ते आउंदी है ਤਾਂ ਉਹਦੇ ਨਾਲ ਗਰਮੀ ਜ਼ਿਆਦਾ ਵੱਧ ਜਾਂਦੀ ਹੈ। ਲੋਕਾਂ ਨੂੰ ਵੀ ਸੁਝਾਉ ਦਿੰਦਾ ਕਿ ਗਰਮੀ ਤੋਂ ਜਿਵੇਂ ਇਸ ਤਰ੍ਹਾਂ ਕਰੀਏ ਬਚਾਓ। ਬਿਲਕੁਲ ਹਾਂਜੀ ਜਿਹੜੀ ਇੰਨੀ ਜ਼ਿਆਦਾ ਅਨਕੰਫਰਟੇਬਲ ਹੈਗਾ ਆ ਉਹਦੇ ਲਈ ਲੋਕਾਂ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ। ਸਭ ਤੋਂ ਮੇਨ ਗੱਲ ਤਾਂ ਇਹ ਹੈਗੀ ਹੈ ਕਿ ਬਾਹਰ ਨਿਕਲਣ ਵੇਲੇ ਮਤਲਬ ਹਮੇਸ਼ਾ ਆਪਣੀਆਂ ਅੱਖਾਂ ਸਿਰ ਜਿਹੜਾ ਉਹਨੂੰ ਕਵਰ ਕਰਕੇ ਰੱਖੋ ਕਿਉਂਕਿ ਇੰਨੀ ਜਿਹੜੀ ਗਰਮੀ ਹੈ ਉਹਦਾ ਆਪਣੇ ਬਾਡੀ 'ਤੇ ਬਹੁਤ ਜ਼ਿਆਦਾ ਇਫੈਕਟ ਹੋ ਰਿਹਾ ਅਤੇ ਇੰਨੀ ਜ਼ਿਆਦਾ ਲੋਕਾਂ ਨੂੰ ਡੀਹਾਈਡਰੇਸ਼ਨ ਹੋ ਰਹੀ ਹੈ। ਸੋ ਜਿਹੜਾ ਪਾਣੀ ਹੈ ਲਿਕੁਇਡ ਵੀ ਬਹੁਤ ਜ਼ਿਆਦਾ ਪੀਂਦੇ ਰਹੋ ਅਤੇ ਮੇਨਲੀ ਉਹੀ ਗੱਲ ਹੈ ਕਿ ਜਿਹੜਾ 12-4 ਵਜੇ ਦਾ ਟਾਈਮ ਹੈ ਉਹਦੇ 'ਚ ਕੋਸ਼ਿਸ਼ ਕਰੋ ਕਿ ਜਿਹੜਾ ਅੰਦਰ ਹੀ ਰਿਹਾ ਜਾਵੇ ਬਾਹਰ ਨਾ ਨਿਕਲਿਆ ਜਾਵੇ। ਖੇਤੀਬਾੜੀ 'ਤੇ ਕਿਹੋ ਜਿਹਾ ਅਸਰ ਪੈ ਰਿਹਾ? ਖੇਤੀਬਾੜੀ 'ਤੇ ਵੀ ਇਹਦਾ ਜੀ ਕਾਫੀ ਅਸਰ ਹੈਗਾ ਕਿਉਂਕਿ ਜਿਹੜੀ ਝੋਨੇ ਦੀ ਪਨੀਰੀ ਹੈ ਉਹਦੀ ਹੁਣ ਟ੍ਰਾਂਸਪਲਾਂਟਿੰਗ ਸ਼ੁਰੂ ਹੋਣੀ ਹੈ ਅਤੇ ਜੇ ਬਾਰਿਸ਼ ਹੋ ਜਾਂਦੀ ਹੈ ਤਾਂ ਸਾਨੂੰ ਉਹਦੇ ਲਈ ਬਹੁਤ ਜ਼ਿਆਦਾ ਹੈਲਪਫੁੱਲ ਹੋਏਗੀ ਬਾਰਿਸ਼ ਕਿਉਂਕਿ ਪਾਣੀ ਖੜ੍ਹਾ ਕਰਨਾ ਪੈਂਦਾ ਆ ਅਤੇ ਜਿਹੜੀ ਸਿੱਧੀ ਬਿਜਾਈ ਹੈ ਉਹ ਵੀ ਆਪਾਂ 15 ਜੂਨ ਤੱਕ ਕਹਿੰਦੇ ਹਾਂ ਕਿ ਖਤਮ ਕਰ ਲਈ ਜਾਏ ਅਤੇ ਬਾਕੀ ਜਿਹੜੀਆਂ ਸਬਜ਼ੀਆਂ ਨੇ ਜਾਂ ਫਲ ਨੇ ਉਹਨਾਂ ਦੇ ਵਿੱਚ ਵੀ ਗਰਮੀ ਦਾ ਬਹੁਤ ਜ਼ਿਆਦਾ ਜਿਹੜਾ ਪ੍ਰਕੋਪ ਨਜ਼ਰ ਆ ਰਿਹਾ। ਸੋ ਕਿਸਾਨਾਂ ਨੂੰ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਤੁਸੀਂ ਮਤਲਬ ਗਰਮੀ ਦਾ ਅਸਰ ਨਾ ਹੋਣ ਦਿਓ, ਥੋੜ੍ਹਾ ਥੋੜ੍ਹਾ ਸਿੰਚਾਈਆਂ ਹਲਕੀਆਂ ਭਾਵੇਂ ਕਰਦੇ ਰਹੋ, ਹੈ ਨਾ। ਅਤੇ ਬਾਕੀ ਹੈ ਕਿ ਸੋਇਲ ਦਾ ਜਿਹੜਾ ਮੋਇਸਚਰ ਆ ਉਹਨੂੰ ਕੰਜ਼ਰਵ ਕਰਨ ਲਈ ਵੀ ਕੋਈ ਮਲਚ ਕੀਤੀ ਜਾ ਸਕਦੀ ਹੈ ਜਾਂ ਜਿਵੇਂ ਕੋਈ ਸ਼ੋਰਾ ਕੀਤਾ ਜਾ ਸਕਦਾ, ਕਿਸੇ ਤਰ੍ਹਾਂ ਵੀ ਜਿਹੜਾ ਹੈਗਾ ਕਿ ਉਹ ਪਾਣੀ ਨੂੰ ਆਪਾਂ ਮੋਇਸਚਰ ਕੰਡੀਸ਼ਨ ਰੱਖੀਏ। ਬਾਕੀ ਦਿਨ ਵੇਲੇ ਪਾਣੀ ਨਾ ਲਾਇਆ ਜਾਵੇ ਕਿਉਂਕਿ ਵਾਸ਼ਪੀਕਰਨ ਬਹੁਤ ਜ਼ਿਆਦਾ ਹੁੰਦਾ, ਸਵੇਰੇ ਸ਼ਾਮ ਹੀ ਪਾਣੀ ਲਾਇਆ ਜਾਵੇ। ਅਤੇ ਬਾਕੀ ਪਸ਼ੂਆਂ ਨੂੰ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਧਿਆਨ ਦੇਣ ਦੀ ਲੋੜ ਹੈ, ਉਹਨਾਂ ਨੂੰ ਰੂਟੀਨ ਦੇ ਵਿੱਚ ਨਵਾਇਆ ਜਾਏ ਤਾਂ ਕਿ ਉਹਨਾਂ ਦੀ ਜਿਹੜੀ ਬਾਡੀ ਟੈਂਪਰੇਚਰ ਉਹ ਨੋਰਮਲ ਰਹੇ ਔਰ ਸਵੇਰੇ ਸ਼ਾਮ ਜ਼ਰੂਰ ਉਹਨਾਂ ਨੂੰ ਨਵਾਇਆ ਜਾਏ, ਪਾਣੀ ਦਾ ਪ੍ਰਬੰਧ ਕੀਤਾ ਜਾਏ। ਕਈ ਵਾਰੀ ਆਪਾਂ ਕਹਿੰਦੇ ਹਾਂ ਕੂਲਰ ਪੱਖੇ ਅੰਦਰ ਉਹਨਾਂ ਦੇ ਸ਼ੈੱਡ ਦੇ ਵਿੱਚ ਰੱਖੇ ਜਾਂਦੇ ਆ, ਹੈ ਨਾ। ਬਾਕੀ ਉਹਨਾਂ ਨੂੰ ਮਤਲਬ ਵੈਸੇ ਵੀ ਪਰਦੇ ਲਾ ਕੇ ਥੋੜ੍ਹਾ ਜਿਹਾ ਟੈਂਪਰੇਚਰ ਕੰਟਰੋਲ ਕੀਤਾ ਜਾ ਸਕਦਾ ਕਿਉਂਕਿ ਉਹਨਾਂ ਦੀ ਪ੍ਰੋਡਕਸ਼ਨ 'ਤੇ ਅਸਰ ਹੁੰਦਾ, ਸਿਹਤ 'ਤੇ ਅਸਰ ਹੁੰਦਾ। ਸੋ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਜਾਣਾ ਚਾਹੀਦਾ। ਮਾਨਸੂਨ ਦੀ ਗੱਲ ਕਰੀ ਤਾਂ ਮਾਨਸੂਨ ਸਮੇਂ 'ਤੇ ਆ ਰਿਹਾ ਕਿ ਲੇਟ? ਬਿਲਕੁਲ, ਮਾਨਸੂਨ ਜਿਹੜਾ ਹੈ ਉਹ ਇਸ ਵਾਰੀ ਟਾਈਮਲੀ ਹੈ ਔਰ ਬਹੁਤ ਗੁੱਡ ਮਾਨਸੂਨ ਦੀ ਪ੍ਰੋਡਿਕਸ਼ਨ ਹੈਗੀ ਹੈ। ਜੇ ਇਸ ਵਾਰੀ ਮਾਨਸੂਨ ਅੱਛਾ ਹੁੰਦਾ ਤਾਂ ਆਪਾਂ ਨੂੰ ਲੱਗ ਰਿਹਾ ਕਿ ਲਗਾਤਾਰ ਜਿਹੜਾ 4th ਸਾਲ ਹੈ ਕਿ ਮਾਨਸੂਨ ਜਿਹੜਾ ਪੰਜਾਬ ਦੇ ਵਿੱਚ ਵਧੀਆ ਰਹੂਗਾ। ਸੇ ਹੁਣ ਜਿਹੜੀ ਇਹ ਪ੍ਰੀ ਮਾਨਸੂਨ ਸ਼ਾਵਰਸ ਨੇ ਉਹ ਵੀ ਐਂਡ ਜੂਨ ਦੇ ਵਿੱਚ ਐਕਸਪੈਕਟਿਡ ਨੇ ਕਿ ਐਂਡ ਆਫ ਦਾ ਜੂਨ ਜਿਹੜਾ ਵੀਕ ਹੈ ਸਾਨੂੰ ਪ੍ਰੀ ਮਾਨਸੂਨ ਸ਼ਾਵਰਸ ਦੇਖਣ ਨੂੰ ਮਿਲ ਸਕਦੀਆਂ ਨੇ ਔਰ ਫਸਟ ਵੀਕ ਆਫ ਜੁਲਾਈ ਦੇ ਵਿੱਚ ਜਿਹੜੀ ਮਾਨਸੂਨ ਉਹਦੀ ਔਨਸੈਟ ਹੋਣ ਦੀ ਸੰਭਾਵਨਾ ਹੈਗੀ ਹੈ, ਜੋ IMD ਦੀਆਂ ਪ੍ਰੋਡਿਕਸ਼ਨਸ ਨੇ। ਸੋ ਅਗਰ ਟਾਈਮਲੀ ਮਾਨਸੂਨ ਆ ਜਾਂਦੀ ਹੈ ਔਰ ਗੁੱਡ ਮਾਨਸੂਨ ਹੁੰਦੀ ਹੈ ਤਾਂ ਸਾਡੀਆਂ ਜਿਹੜੀਆਂ ਸੋਹਣੀ ਦੀਆਂ ਫਸਲਾਂ ਉਹਦੇ ਲਈ ਬਹੁਤ ਲਾਹੇਵੰਦ ਹੋਏਗੀ।